चार सालों के डेढ़ करोड़ रुपया असं ला चुके हैं, पर मैं हजे तक वो डेढ़ करोड़ दिखाया ही नहीं कितने है। मेरे को जो भी गोविंदपुरे पिंड काम होया एक रुपये रुपये का वरतों सर्टिफिकेट एक पैसे पैसे का मैं भी दूसरे भैन साहब की सहु पा दे भी दरख्त पटाने तो बहुत दूर की गल भी जे मैं उस दातन भी तोड़ी हो गए कदम जाके मैं वो भी सहु पाने तैयार हाँ गा जेडे सरपंच के सुपने ये वो सुपने तो जिन्हें मर्जी ले लें पर बन वाली गल तो बहुत दूर की गल सरपंच का की मैंबर भी नहीं बन सकता। हर वक्त स्कॉर्पियो रहा दो कोठियां पा गया पैसे कितों आए? मेरे को चार एकड़ जमीन कमर्शियल आ गई जिदी लगभग 18 to 20 lakh रुपये एक कनाल का रेट है। मैं आपकी 3-4 कनाल जगह बेच के कोठी बनाई है जी। कहते जी कम बहुत होया पर घपला होया DDPO साहब कहते भी घपला होया तो सू दस कितने होया अगे सबूत मेरे को नहीं कोई उस बंद 12 lakh रुपया देवे तो सानू पटाई कर दे चाहे मुक्त कर दे जेडे पैसे बच गए आपके घरे ले जी असी 50,000 रुपये वध देवे छप्पड़े तो छोटा गा। सत श्री अकाल आर एम बी टैलीविज़न देख रहे हो तुसी, मैं हाँ जस करेवाल। पिछले दिन ही आर एम बी टैलीविज़न के उपर एक नौजवान जिहड़ा हैगा वड्डे वड्डे खुलासे लैके आउंदा जां मैं आख लवां वड्डे वड्डे सबूत लैके आउंदा ते अपने ही पिंड दे सरपंच दे उपर इल्ज़ाम लगाउंदा कि भाई साढ़े पिंड दे विच करप्शन हुई आ। वो कहिंदा सिद्धम सिद्धा कि साढ़े पिंड दा सरपंच जिहड़ा उह करप्ट आ उन्हें पैसे जिहड़े उह खाधे आ जिन्नियां डिटेलां जिहड़ियां ने उह कहिंदा कि मैं तुहाडे नाल सांझियां कर रहा पैसा इन्ना आया पर किसे पासे लग्गिया नहीं। तो उस तो बाद असीं सोचा कि सरपंच साहब दे नाल भी गलबात की जाए हालांकि उस दे उस वेले भी सरपंच साहब दे नाल गलबात हुई सी। सरपंच साहब किसी काम दे विच व्यस्त सी तां फोन ते उन्नी गलबात जिहड़ी आ नहीं हो सकी तां सोचा कि सरपंच साहब नूं तुहाडे सामने जिहड़ा लिआंदा जाए क्योंकि उस तो बाद लोकां वल्लों भी बड़े इल्जाम लगन लगे कि भाई इस पिंड दा सरपंच इन्ना करप्ट आ इन्नी करप्शन इस पिंड दे विच हुई आ जां लोकां ने इह भी आख्या कि भाई साडे पिंड भी इही हाल आ जां पिंड पिंड इह हाल आ तो सोचा कि सरपंच साहब नूं कैमरे अगे लिआंदा जाए वाकया दे विच पुछा जाए कि सरपंच साहब असल गल जिहड़ी हैगी आ उह की आ कि जो उह नौजवान ने रणजीत सिंह ने इल्ज़ाम लगाए सी वो सच्चे आ ते जे सच्चे आ तां फिर इह दस्सिओ कि इन्नी करप्शन कीती क्यों आ। तो सरपंच सुखपाल सिंह जी साडे नाल होणगे सरपंच साहब दे नाल गलबात करांगे। सरपंच साहब सब तों पहलां स्वागत है तुहाडा। तुहाडा ही स्वागत, बहुत बहुत धन्नवाद जी। सरपंच साहब जिवें तुहाडे पिंड दे मुंडे ने कहा पहलां मैनूं इक गल दस्सिओ कि सरपंची करप्शन दे लई लई सी पैसे खाण दे लई लई सी? नहीं लई सी जी क्योंकि कहिंदा कि यार कम साडे पिंड दे सरपंच ने कराया कख नहीं पैसे जिन्ने आउंदे कहिंदा खाई तुरिया जांदा की कहोगे? नहीं नहीं बिल्कुल बेबुनियाद गल है जी झूठ बोलदा गा। जिन्ने भी पिंड दे विच कम होया गे मेरे कोले सारे सबूत आ कली कली गली दा नाली दा छप्पड़ दा जो भी कम कराया आ मेरे कोले सारे सबूत आ। छप्पड़ां दी गल करदा छप्पड़ां ते आउणे आ छप कहिंदा छप्पड़ां दी पटाई ते कहिंदा पता साडे सरपंच ने नहीं नहीं बिल्कुल गलत गल है बै जी। छप्पड़ की पटाई के उत्ते असी 11.5 lakh रुपया लाया गा पटाई के उत्ते कली पटाई के उत्ते जिहड़े आसे पासे जिन्ने भी घर आ गए तुसीं कले कले घर नूं जाके पुछ सकदे हो भी पहला छप्पड़ां दा की हाल सीगा ते हुण की हैगा। पिछे जे तुहानूं पता है बहुत भारी मीह पिया सीगा जिहदा सारे पिंडां दे विच पानी घरां च वड़ गया सीगा पर साडे गोबिंदपुरे पिंड दे जिहड़े असी छप्पड़ पट्टिआ किसे दे घरे चूड़ी पानी भी नहीं गया उस पिंड के लोगों तो जाके पुछ सकते होंगे। तो फिर 11.5 lakh तो सरपंच साहब कोई नेड़ा तेड़ा भी है नहीं फिर उन्होंने किने कहता भी 3 crore के हुई है भाई पटाई 3 crore थोड़े पिंड नूं जां थोड़े सरपंच नूं मिलिया? वो तो देखो भाई जी बेबुनियाद गल्लां जिड्डी कोई सोच सी उह जी गल उन्हें रखती ये बिल्कुल गलत गल आ। साडे कोल सारा बेरबा 2,65,000 इट लगी हुई है कोई बंदा मर्जी जाके चेक कर सकदा इट जिहड़ी चार दवारी हुई चार दवारी हुई है 815.5 bag सीमेंट दे लगे आ 2,300 quintal बरेती लगी आ ते 5,65,000 रुपया लेबर दा खर्चा। अच्छा लेबर दा खर्चा लेबर दा खर्चा 11.5 lakh रुपया असी लाएगा उहदी पटाई ते। अच्छा इहदी शिकायत उहने BDPO साहब कोले भी कीती सी? बिल्कुल कीती सी। फिर उत्थे कुछ निबड़िया? BDPO साहब कोले तो शिकायत कीती तां असी जदों बैठे सीगे गल्लबात होई तां BDPO साहब कहिंदे कोई सबूत लिया उहदे कोले कोई सबूत नहीं सीगा। अच्छा जदों आते बयान लिखाई गया भी आह चीज़ हैगी आ नहीं मैनूं किसे गल दा पता नहीं किसे गल दा पता नहीं ते आ मेरे कोले BDPO साहब दे मतलब जिहड़ी साडे हक च कीता उह वी मेरे कोले हैगी फैसला होया पिया। अच्छा उह वी तुहाडे कोले साडे कोले फैसला हैगा जो मर्जी साडे पिंड दा जिहड़ा मर्जी बंदा मैथों
आके देख सकता है। अच्छा एक होर चीज़ आ पटाई दे विच, ओह कहिंदा कि जिहड़ी लेबर आ, लेबर तां कहिंदा लेबर वाले बंदे लगे तां घट सी, कहिंदा वी घट बंदे आउंदे हुंदे सी कम करन, पर कहिंदा जिहड़ी कागजां दे विच शो करी वी लेबर आ, कहिंदा ओह बाली शो करी बैठे आ। बई जी साडे गोबिंदपुरे पिंड इक छप्पड़ रह गया जिहड़ा कि सरकारी स्कूल दे नाल हैगा, नहर वाले पासे हैगा, ਇਹ ਛੱਪੜ ਨਾਲ ਉਹ 20% ਛੋਟਾ ਹੈਗਾ। ਇਹ ਛੱਪੜ ਨਾਲ ਜਿਹੜੀ ਤੁਸੀਂ ਪਟਾਈ ਕੀਤੀ, ਜਿਹੜੀ ਅਸੀਂ ਪਟਾਈ ਕੀਤੀ ਆ, ਇਹਦੀ ਤੇ ਅਸੀਂ 11.5 ਲੱਖ ਰੁਪਇਆ ਖਰਚ ਕੀਤਾ। ਅਸੀਂ ਪੰਚਾਇਤ ਵੱਲੋਂ ਉਸ ਬੰਦੇ ਨੂੰ 12 ਲੱਖ ਰੁਪਇਆ ਦੇਵਾਂਗੇ ਤੇ ਸਾਨੂੰ ਉਹਦੀ ਪਟਾਈ ਕਰਦੇ ਚਾਹੇ ਮੁਕਤ ਕਰਦੇ, ਜਿਹੜੇ ਪੈਸੇ ਬਚ ਗਏ ਆਪਦੇ ਘਰੇ ਲੈ ਜੀ, ਅਸੀਂ 50,000 ਰੁਪਏ ਵੱਧ ਦੇਵਾਂਗੇ। ਛੱਪੜ ਇਹ ਤੋਂ ਛੋਟਾ ਹੈਗਾ, ਜਿਹੜੀ ਤੁਹਾਡੇ ਕੈਮਰੇ ਦੇ ਸਾਹਮਣੇ ਗੱਲ ਕਹਾਂਗੇ ਪੂਰੀ ਗੱਲ ਤੇ ਫੁੱਲ ਚੜਾਵਾਂਗੇ, ਸਾਥੋਂ ਚਾਹੇ ਕੱਲ ਨੂੰ ਪੈਸੇ ਲੈ ਲੈ, ਦਰਖਤਾਂ ਦੀ ਗੱਲ ਕਰਦਾ ਕੋਈ ਤੁਹਾਡੇ ਪਿੰਡ ਦੇ ਵਿੱਚ ਦਰਖਤ ਹੋਣਗੇ 60-70 ਦਰਖਤ, ਕਹਿੰਦਾ ਕਿ ਦਰਖਤ ਭਾਈ ਪੱਟੇ ਆ, ਦਰਖਤ ਪੱਟ ਕੇ ਕਹਿੰਦਾ ਉਦੋਂ ਬਾਅਦ ਵੇਚਤੇ, ਤੇ ਦਰਖਤਾਂ ਦਾ ਕਹਿੰਦਾ ਵੇਰਵਾ ਹੀ ਹੈ ਨੀ ਕਿਸੇ ਪਾਸੇ ਵੀ, ਦਰਖਤ ਵੇਚੇ ਕਿਹਨੂੰ ਆ, ਵੇਚੇ ਕਿੱਥੇ ਆ, ਪੈਸੇ ਕਿੱਧਰ ਗਏ, ਕਿੱਧਰ ਲਾਤੇ ਕਿੱਧਰ ਨਹੀਂ ਲਾਏ। ਦਰਖਤ ਦੀ ਗੱਲ ਬਾਈ ਜੀ ਇਹ ਹੈਗੀ, ਉਹਨੇ ਸ਼ਿਕਾਇਤ ਕੀਤੀ ਵੀ 60 ਤੋਂ ਲੈ ਕੇ 70 ਦਰਖਤ ਪੱਟੇ ਗਏ, ਪਰ ਜਦੋਂ BDPO ਸਾਹਿਬ ਨੇ ਪੁੱਛਿਆ ਵੀ ਦਰਖਤ 70 ਦਰਖਤ ਪੱਟਣ 'ਤੇ ਐਂ ਤਾਂ ਹੈ ਨਹੀਂ ਬਾਈ ਕੋਈ ਹਵਾ ਨਾਲ ਪੱਟ ਕੇ ਲੈ ਜਾਵਾਂਗੇ, 2-4-5 ਦਿਨ ਤਾਂ ਲੱਗਦੇ ਹੈਗੇ। BDPO ਸਾਹਿਬ ਕਹਿੰਦੇ ਵੀ ਦਰਖਤ ਪੱਟੇ ਕਾਹਦੇ ਨਾਲ, ਕਹਿੰਦਾ ਜੀ ਮੈਨੂੰ ਤਾਂ ਪਤਾ ਨਹੀਂ ਕਿਹਨੂੰ ਵੇਚੇ, ਮੈਨੂੰ ਇਹ ਵੀ ਨਹੀਂ ਪਤਾ ਕਿੱਥੇ ਗਏ, ਇਹ ਵੀ ਨਹੀਂ ਪਤਾ, ਕੋਈ ਤੇਰੇ ਕੋਲ ਪੁਰਾਣੀ ਫੋਟੋ ਹੋਵੇ, ਕੋਈ ਵੀਡੀਓ ਹੋਵੇ, ਕਹਿੰਦਾ ਜੀ ਇਹ ਵੀ ਨਹੀਂ ਪਤਾ। ਉਹ BDPO ਸਾਹਿਬ ਕਹਿੰਦੇ ਤੂੰ ਸ਼ਿਕਾਇਤ ਤਾਂ ਕਰੀ ਜਾਂਦਾ, ਤੇਰੇ ਕੋਲ ਸਬੂਤ ਆ ਕਿ ਸਬੂਤ ਤਾਂ ਮੇਰੇ ਕੋਲ ਕੋਈ ਨਹੀਂ, ਦਰਖਤ ਪੱਟੇ ਗਏ। ਅੱਛਾ BDPO ਸਾਹਿਬ ਨੇ ਆਪਦੀ ਇਨਕੁਆਇਰੀ ਕੀਤੀ, ਉਹ ਫੈਸਲਾ ਸਾਡੇ ਹੱਕ 'ਚ ਆ, ਉਹ ਵੀ ਮੇਰੇ ਕੋਲ ਹੈਗਾ, ਜੇ ਕੋਈ ਪਿੰਡ ਦਾ ਬੰਦਾ ਦੇਖਣਾ ਚਾਹੁੰਦਾ ਤਾਂ ਦੇਖ ਸਕਦਾ। ਅੱਛਾ ਉਹ ਫੈਸਲਾ ਵੀ ਤੁਹਾਡੇ ਬਿਲਕੁਲ ਮੇਰੇ ਕੋਲ ਆ ਜੀ, ਉਹ ਫੈਸਲਾ ਤੁਹਾਡੇ ਹੱਕ ਦੇ ਵਿੱਚ, ਬਿਲਕੁਲ ਹੱਕ 'ਚ ਹੋਇਆ, ਜੋ ਕੋਈ ਸਬੂਤ ਹੀ ਨਹੀਂ ਕਿਸੇ ਗੱਲ ਦਾ ਜੀ। ਹਾਂ ਸਬੂਤ ਹੋਊ ਤਾਂ ਫਿਰ ਹੀ ਕਿਸੇ ਨੂੰ ਕਹੂਗਾ ਨਾ, ਸਬੂਤ ਹੈ ਨਹੀਂ। ਫਿਰ ਮੈਂ ਉਹਨੂੰ ਉਸ ਦਿਨ ਇਹ ਵੀ ਗੱਲ ਕਹੀ ਸੀਗੀ, ਮੈਂ ਵੀ ਤੂੰ ਮੇਰੇ 'ਤੇ ਇਲਜ਼ਾਮ ਲਾਉਣਾ, ਸਾਡੇ ਡੇਰਾ ਭੈਣਾ ਸਾਹਿਬ ਆ, ਸਾਡਾ ਸਾਰਾ ਨਗਰੋਂ ਬਹੁਤ ਜ਼ਿਆਦਾ ਮੰਨਦਾ ਹੈਗਾ, ਮੈਂ ਵੀ ਡੇਰੇ ਭੈਣਾ ਸਾਹਿਬ ਦੀ ਸਹੁੰ ਪਾ ਦੇ ਵੀ ਦਰਖਤ ਪਟਾਉਣੇ ਤਾਂ ਬਾਹਲੀ ਦੂਰ ਦੀ ਗੱਲ ਆ, ਵੀ ਜੇ ਮੈਂ ਉੱਥੋਂ ਦਾਤਣ ਵੀ ਤੋੜੀ ਹੋਵੇ ਕਦੇ ਜਾ ਕੇ, ਮੈਂ ਉਹਦੀ ਵੀ ਸਹੁੰ ਪਾਉਣ ਨੂੰ ਤਿਆਰ ਹਾਂਗਾ। ਜੇ ਹੁਣ ਬਾਈ ਜੀ ਝਾੜ ਬੂਟ ਸੀਗੇ ਉੱਥੇ ਆਸੇ ਪਾਸੇ ਪਿੰਡਾਂ ਦੇ ਮੁੰਡੇ ਆ ਕੇ ਉੱਥੇ ਚਿੱਟਾ ਚੁੱਟਾ ਪੀਂਦੇ ਸੀਗੇ, ਸਾਨੂੰ ਉੱਥੋਂ ਕਾਫੀ ਸ਼ਿਕਾਇਤਾਂ ਹੋਈਆਂ, ਅਸੀਂ ਉਹਦੀ ਸਫਾਈ ਕਰਾਈ, ਸਾਰੇ ਜਿਹੜੇ ਝਾੜ ਬੂਟ ਪਟਾ ਕੇ ਉਹਨੂੰ ਉੱਥੇ ਇੰਟਰਲੋਕ ਟਾਇਲ ਲਾਈ ਵੀ ਹੈਗੀ, ਪਾਰਕ ਬਣਾਏ ਹੈਗੇ, ਸ਼ੈੱਡ ਪਾਏ ਹੈਗੇ, ਤੁਸੀਂ ਜਾ ਕੇ ਦੇਖ ਲਓ। ਪਹਿਲਾਂ ਉਹਦੇ ਵਿੱਚ ਨਾ ਜਦੋਂ ਕਿਸੇ ਦੀ ਕੋਈ ਮੌਤ ਹੋ ਜਾਂਦੀ ਸੀਗੀ ਤਾਂ ਸਾਨੂੰ ਤੁਰਤ ਪੈਰ ਸਫਾਈ ਕਰਾਉਣੀ ਪੈਂਦੀ ਸੀਗੀ, ਐਡਾ ਬੁਰਾ ਹਾਲ ਸੀ, ਐਡਾ ਬੁਰਾ ਹਾਲ ਸੀਗਾ ਜੀ, ਇੱਕ ਪੈਸੇ ਦਾ ਵੀ ਉੱਥੇ ਪ੍ਰਬੰਧ ਨਹੀਂ ਸੀਗਾ। ਹੁਣ ਅਸੀਂ ਸਾਰਾ ਏ ਤੋਂ ਲੈ ਕੇ ਜੱਟ ਤੱਕ ਉਹਦਾ ਕੰਮ ਕੀਤਾ, ਤੁਸੀਂ ਜਾ ਕੇ ਦੇਖ ਸਕਦੇ ਹੋਗੇ ਵੀ ਕੀ ਕੁਛ ਕੀਤਾ ਹੈਗਾ। ਅੱਛਾ ਤੁਹਾਡੇ ਨਾਲ ਗੱਲ ਕਿੰਨੇ ਕੁ ਵਾਰੀ ਉਹਦੀ ਹੋਈ ਆ, ਜਾਂ ਜਦੋਂ ਤੁਹਾਨੂੰ ਪਤਾ ਲੱਗਿਆ ਹੋਣਾ ਕਿ ਭਾਈ ਮੇਰੇ ਖਿਲਾਫ਼ ਜਿਹੜਾ ਇਹ ਮਤਲਬ ਚੱਲ ਖਿਲਾਫਤ ਦੇ ਵਿੱਚ ਚੱਲ ਰਿਹਾ, ਜਾਂ ਹੋ ਸਕਦਾ ਚਲੋ ਉਹ ਕੋਈ ਸਬੂਤ ਚੱਕੀ ਫਿਰਦਾ, ਤਾਂ ਤੁਸੀਂ ਸੋਚਿਆ ਵੀ ਭਰਾਵਾ ਮੇਰੇ ਨਾਲ ਘਰੇ ਆ ਕੇ ਗੱਲ ਕਰ ਲਾ, ਮੇਰੇ ਨਾਲ ਬਹਿ ਕੇ ਗੱਲ ਕਰ ਲਾ, ਵੀ ਤੂੰ ਚਾਹੁੰਦਾ ਕੀ ਆ? ਨਹੀਂ ਕੋਈ ਗੱਲ ਨਹੀਂ ਹੋਈ ਜੀ ਇਹ ਜੀ। ਕਿਉਂ ਤੁਸੀਂ ਨਹੀਂ ਕਿਹਾ ਉਹਨੂੰ ਕਦੇ, ਜਾਂ ਉਹ ਨਹੀਂ ਆਇਆ ਤੁਹਾਡੇ ਕੋਲ, ਤੁਹਾਡੇ ਨਾਲ ਕਦੇ ਗੱਲਬਾਤ ਹੋਈ ਹੋਊ, ਕਦੇ ਨਹੀਂ ਹੋਈ ਗੱਲ? ਨਹੀਂ ਮੇਰੇ ਨਾਲ ਇੱਕ ਵਾਰੀ ਗੱਲ ਹੋਈ ਸੀਗੀ ਜਦੋਂ ਅਸੀਂ ਸਾਡੀ ਪੰਚਾਇਤ ਚੁਣੀ ਗਈ ਹੈਗੀ, ਤਾਂ ਉਹਨੇ ਮੈਨੂੰ ਫੋਨ ਕੀਤਾ ਵੀ ਜਦੋਂ ਤੁਸੀਂ ਪੰਚਾਇਤ ਦੀ ਮੀਟਿੰਗ ਕਰਿਆ ਕਰੋਗੇ ਤਾਂ ਮੈਨੂੰ ਵਿੱਚ ਸੱਦਿਆ ਕਰੋ। ਅੱਛਾ ਰਣਜੀਤ ਕਹਿੰਦਾ, ਰਣਜੀਤ ਕਹਿੰਦਾ ਜਿਹੜਾ ਵੀ ਕੋਈ ਕੰਮ ਕਰਿਆ ਕਰੋਗੇ ਮੈਨੂੰ ਦੱਸਿਆ ਕਰੋ। ਮੈਂ ਇਹਨੂੰ ਇੱਕ ਸਵਾਲ ਜਵਾਬ ਦਿੱਤਾ ਸੀਗਾ ਵੀ ਤੁਹਾਡੇ ਜਿਹੜਾ ਗਵਾਰਡ ਦਾ ਮੈਂਬਰ ਹੈਗਾ, ਜੇ ਤੂੰ ਕੋਈ ਵੀ ਕੰਮ ਕਰਾਉਣਾ ਉਹਨੂੰ ਕਹਿ ਸਕਦਾ ਹੈਗਾ, ਮੇਰੇ ਕੋਲ ਉਹ ਸਿੱਧੇ ਤੌਰ 'ਤੇ ਆ ਜਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਮੀਟਿੰਗ ਦੇ ਵਿੱਚ ਨਹੀਂ ਆ ਸਕਦਾ। ਉਹ ਸਾਡੀ ਪੰਚਾਇਤ ਦੀ ਮੀਟਿੰਗ ਹੁੰਦੀ ਆ, ਉਹਦੇ 'ਚ 100 ਸਾਡੇ ਕੋਈ ਗਲੇ ਸ਼ਿਕਵੇ ਹੁੰਦੇ ਹੈਗੇ, ਕੋਈ ਕਿਸੇ ਨੂੰ ਕੁਛ ਕਹਿਣਾ ਹੁੰਦਾ, ਕਹਾਉਣਾ ਹੁੰਦਾ ਹੈਗਾ, ਉਦੋਂ ਬਾਅਦ ਉਹ ਸਾਡੀਆਂ ਸ਼ਿਕਾਇਤਾਂ ਕਰਦੇ ਹੋ ਗਿਆ। ਅੱਛਾ ਹਾਂ, ਵੀ ਉਹ ਚਾਹੁੰਦਾ ਸੀ ਵੀ ਜਿਹੜੀ ਤੁਹਾਡੀ ਮੀਟਿੰਗ ਹੁੰਦੀ ਆ ਪੰਚਾਇਤ ਦੀ, ਤਾਂ ਉਹਦੇ ਵਿੱਚ ਸਰਪੰਚ ਅਤੇ ਪੰਚਾਇਤ ਮੈਂਬਰ ਹੁੰਦੇ ਆ, ਉਹ ਕਹਿੰਦਾ ਸੀ ਚਾਹੁੰਦਾ ਸੀ ਵੀ ਨਾਲ ਤੁਸੀਂ ਮੈਨੂੰ ਵੀ ਬੁਲਾਇਆ ਕਰੋ, ਬਿਲਕੁਲ ਬਿਲਕੁਲ, ਮੈਨੂੰ ਬਿਠਾਇਆ ਕਰੋ, ਮੈਨੂੰ ਵਿੱਚ ਬਿਠਾਇਆ ਕਰੋ। ਤੁਸੀਂ ਕਾਰਨ ਨੇ ਪੁੱਛਿਆ ਤੂੰ ਕਿਉਂ ਭਾਈ, ਕਿ ਕੋਈ ਨਵਾਂ ਮਤਾ ਮੁਤਾ ਆਇਆ ਪੰਜਾਬ ਸਰਕਾਰ ਦਾ ਵੀ ਕੋਈ ਵੀ ਬੰਦਾ ਆ ਕੇ ਬੈਠ ਨਹੀਂ ਬੈਠ ਸਕਦਾ ਜੀ? ਪੰਚਾਇਤ ਦੀ ਮੀਟਿੰਗ ਦੇ ਵਿੱਚ ਪੰਚਾਇਤ ਬੈਠੂਗੀ ਸਾਰੀ, ਪੰਚਾਇਤ ਸੈਕਟਰੀ ਹੁੰਦਾ ਹੈਗਾ ਜਾਂ ਕੋਈ ਵੱਡਾ ਆਫਿਸਰ ਬਹਿ ਸਕਦਾ ਹੈਗਾ, ਪਰ ਆਮ ਬੰਦਾ ਨਹੀਂ ਬਹਿ ਸਕਦਾ ਕਿਉਂ ਪੰਚਾਇਤ ਦੀਆਂ 100 ਸੀਕ੍ਰੇਟ ਗੱਲਾਂ ਹੁੰਦੀਆਂ। ਬਿਲਕੁਲ, ਅਤੇ ਉਹਨੂੰ ਫਿਰ ਤੁਸੀਂ ਆਖਿਆ ਵੀ ਭਾਈ ਇਹ ਚੀਜ਼ ਹੋ ਨਹੀਂ ਸਕਦੀ? ਫਿਰ ਹੀ ਕਹਿੰਦਾ ਨਹੀਂ, ਅਸੀਂ ਉਹਨੂੰ ਕਹਿਤਾ ਸੀਗਾ ਜੀ ਵੀ ਜੇ ਤੁਹਾਨੂੰ ਕੋਈ ਕੰਮ ਧੰਦਾ, ਉਹ ਕਹਿੰਦਾ ਵੀ ਮੈਂ ਪਿੰਡ ਦੇ ਵਿੱਚ ਲਾਈਟਾਂ ਲਵਾਉਣੀਆਂ, ਅਸੀਂ ਲਾਈਟਾਂ ਲਵਾਂਗਾ ਵੀ ਹੈਗਾ, 25-30 ਹੋਣਗੀਆਂ ਸ਼ਾਇਦ ਮੇਰੇ ਧਿਆਨ 'ਚ ਨਹੀਂ, ਲਗਭਗ ਨਹਿਰ ਵਾਲੇ ਪਾਸੇ ਲੱਗੀਆਂ ਹੋਊਗਾ, ਵੀ ਜੇ ਤੂੰ ਕੋਈ ਕੰਮ ਕਰਾਉਣਾ ਕੰਮ ਕਰਵਾ ਦੇਵਾਂਗੇ।
पर मीटिंग वाला काम ये नहीं सही लगता। फिर नहीं कुछ बोलिया, फिर नहीं कुछ बोलिया, उदू बाद हर शिकायत कर दे। अच्छा, फिर शिकायत करते उस तो बाद जो बी डी पी ओ साहब को जाता अरसो वो आपके जड़िया शिकायत लेके जाता इल्जाम थोड़े उपर जो लेके जाता उन्होंने सही पाए गए जिम्मे दस रहे हो कि भाई फैसला जो सा पंचायत के हक के हक के फिर उस तो बाद भी क्यों वो को प्रूफ ही नहीं सी कोई जदों हूँ बिना सबूत तो मैं कह दूंगा भी आए करी जाता आए करी जाता गा। डी डी पी ओ साहब ने कहा भी जो तू शिकायत कीतिया फिर उन्हें यह गल कही सी आपकी जबान के भी गोबिंदपुरे पिंड काम बहुत ज्यादा होए गए पर काम च घपला होया। डी डी पी ओ साहब कहते भी घपला होया दस कि काम च घपला होया जी मटीरियल माड़ा लग्या असं साहब नू डी डी साहब नू कहा भी साढ़े पिंड जो भी इंटरलॉक टाइल लगी आ कली कली टायल पट के चेक कर सकते हो भी हरेक टायल आई एस मार्क थले बरेती पाई हुई है जी वो थले बजरी पाई हुई है रोड़ी पाई हुई हैगी कोई सबूत नहीं सी जी इस करके मतलब ये गल तो मन गया क्या भी कम हो बिलकुल मैं डी डी पी साहब के खुद मनिया जाके भी कम बहुत हो गए पर मटीरियल माड़ा लग्या पर साहब कहते सू सबूत तो देना भी माड़ा लग्या कितने है कोई सबूत है नहीं सीगा। ये कई बार आए होंगी सरपंच साहब रांझे च भी कई बार गली गुली ना बनी होवे उन्हें कोई सानू काम क्या हो ना हो इस करके तो नहीं गली गुली बनाई है बिल्कुल गलियां तो बई जिवें सानू सरकार वालों ग्रांट आई जांदियां असी नाल दी नाल बना क्यों हुण तां सरकार दी ग्रांटी मतलब बाय नेम वाली गल ही आउंदी है भी आह पैसा तुसीं गलियां नालियां बनाउणियां आह पैसे पानी ते वरतने आगे आह पैसे आस काम ते लाउणे आगे जिवें सानू सरकार दे मतलब हदायतां सीगा उहदे हिसाब नाल सारा कुछ बनाया जी जिन्ना इन्ना पैसा से उन्ना तुसी उत्थे पूरा बिल्कुल जी सरकार दे मतलब रूल तो बाहर होके तो एक नवा पैसा भी नहीं लाया गा ते ना ला सकते हैं क्योंकि जो सानू आ वरतों सर्टिफिकेट मिलते हैं ये घट्टो घट्ट सत्त अठ मतलब मुलाजमान के अफसर के सहन होंगे है सरपंच का काम होंगे ग्रांट आ गई गली बनाती बना के मतलब आपका सैकटरी रख लो जई न भी भाई आ मैं काम करता चैकिंग कर लो वो फीता मार देंगे वह मटीरियल कट लेंगे गे वो टायर कट लेंगे गे हिसाब न सू वरतों सर्टिफिकेट जारी हो जाते दे देंगे दे दे मेरे को जोड़ा भी गोबिंदपुरे पिंड काम होया एक रुपये का वरतों सर्टिफिकेट एक पैसे पैसे का भाई जिन्हें हूँ तक सरकार वालों ग्रांट आई आते ग्रांट तुम कितने लाई आ कली कली चीज़ का सबूत कली कली का कले कले काम का मेरे को सबूत आ गया भी रुपया भी कितने लाया होगा एक एक पैसा भी कितने पैसा पैसा जी। अच्छा एक चीज़ होर सरपंच साहब मैंने दस्यो हालांकि चलो ठीक है इल्जाम जोड़ा निजी से वो कहता कि कहता जिस दिन तो सुखपाल सिंह जी सरपंच बने कहिंदा मिस्त्री आपके घरों नहीं हटाए हालांकि मैं उन्होंने कहा कि मैं यार सरपंच साहब ने आपका होर भी आमदन का साधन हो सकता कहिंदा भाई डेढ़ किले वाला बंदा आमदन का साधन की होगा कहिंदा सरप पिंडों कहिंदा आपके घरों तो मिस्त्री नहीं हटाए की करना नहीं असी दो भाई हाँ जी एक कोठी तो सरपंची तो दो साल पहला बना ली सी जी दूजी है जिड़ी मेरी रहायश आ गई वो सरपंची तो पहला साडा काम चली जाता सीगा वो मेरे पिंड जिन्होंने मर्जी जाके पुछ लो भी मेरे को चार एकड़ जमीन कमर्शियल आ गई जिदी लगभग 18 तो लेके 20 लाख रुपये एक कनाल का रेट हैगा मैं आपकी 3-4 कनाल जगह बेच के कोठी बनाई है जी। अच्छा हाँ वो जिहड़ा मर्जी जाके इनकुआरी कर सकदे होगे भी मेरे को जिहड़ी मतलब कमर्शियल जगह हैगी आ उहदे विच मैं 3 कनाल जगह बेचियां वो बेच के मैं कोठी बनाई हैगी वो बेच के कोठी बनाई हाँ कोठी बनाई है आपका पुराना घर भी बेचा हैगा पुराना घर बेच के जिहड़ी आपके खेत दे विच पाया घर बेचा जगह बेची आपके खेत के कोठी तैयार कर ली वो। अच्छा फिर ये क्यों ये चीज़ा क्यों हो रही ने पिंड उठ के एक मुंडा एक नौजवान क्यों इल्जाम क्यों लाने पर लग्या हुआ हालांकि जो चलो ठीक है थोड़ा मामला इतने आता वह भी हक थोड़े हक के फैसला जोड़ा होंगे उस तो बाद भी क्यों इल्जाम लाने पर लग्या की कारण इल्जाम तो मैं पिंड कुछ भरोसेयोग बंद तो पता लग्या भी ये पिंड की सरपंची भालता। अच्छा हाँ तो सरपंची का जिमें कहने हुंदा भी किसी ने कहा सीगा भी बेबे फलाना मर गया मैं नंबरदार बन जूँ फलाना मर गया मैं नंबरदार बन जूँ उहदी मां कहिंदी पुत चाहे सारा पिंड मर जाए तू नंबरदार नहीं बनता जिहड़े सरपंच दे सुपने इहदे उह सुपने तां जिन्ने मर्जी लै ले पर बनण वाली गल तां बहुत दूर दी गल आ सरपंच तां की मैंबर भी नहीं बन सकदा। अच्छा बिलकुल जे गाहां नूं गोबिंदपुरे पिंड दे विच इलैक्शन जनरल हुंदे आ तां मैं जां कोई मेरा साथी सी मैदान दे विच हैगे आ गे भजदे नहीं गए जित्तां हारां साडे करमां दीआं जे रिजर्व हुंदी आ तां साडे कोल फिर भी बंदे तैयार आ गए असीं उहनां नूं चोण लड़ावांगे
ਤੇ ਜਿੱਤ ਪ੍ਰਾਪਤ ਕਰਾਂਗੇ ਇਹਨੂੰ ਮੈਂਬਰ ਵੀ ਨਹੀਂ ਬਣਨ ਦਿੰਦੇ ਸੀ ਵਾਲੀ ਗੱਲ ਕੀ ਆ ਅੱਛਾ ਇਹ ਗੱਲਾਂ ਪਿੰਡ ਚੋਂ ਪਤਾ ਲੱਗੀਆਂ ਤਾਂ ਹੀ ਇਲਜ਼ਾਮ ਲਾਉਂਦਾ ਤਾਂ ਹੀ ਇਹ ਝੂਠੇ ਇਲਜ਼ਾਮ ਲਾ ਕੇ ਲੋਕਾਂ ਦੇ ਸਾਹਮਣੇ ਸੱਚਾ ਬਣਨਾ ਚਾਹੁੰਦਾ ਵੀ ਲੋਕ ਕਹਿਣ ਵੀ ਫਲਾਣਾ ਬੰਦਾ ਬੜਾ ਸੱਚਾ ਹੈਗਾ ਉਹ ਐਂ ਕਰਦਾ ਮੈਂ ਕਹਿੰਦਾ ਵੀ ਇੱਕ ਨਵੇਂ ਪੈਸੇ ਦਾ ਸਾਡੇ 'ਚ ਕਸੂਰ ਕੱਢਦੇ ਜਾਂ ਅਸੀਂ ਸਰਕਾਰ ਦੇ ਹਦਾਇਤਾਂ ਤੋਂ ਬਾਹਰ ਹੋ ਕੇ ਇੱਕ ਨਵਾਂ ਪੈਸਾ ਵੀ ਲਾਇਆ ਹੋਵੇ ਤਾਂ ਅਸੀਂ ਉਹਦੇ ਦੇਣਦਾਰ ਹਾਂਗੇ ਅੱਛਾ ਜਿੱਥੇ ਮਰਜ਼ੀ ਸੱਦ ਲਏ ਸਾਨੂੰ ਪਰ ਅਸੀਂ ਤਾਂ ਇਕੱਲੇ ਦੇ ਕਹਿਣ 'ਤੇ ਨਹੀਂ ਆਉਂਦੇ ਕਿ ਪਿੰਡ ਦੇ ਕੋਈ ਚੰਗੇ ਬੰਦੇ ਹੋਣ ਸਾਨੂੰ ਸੱਦ ਲੈਣ ਅਸੀਂ ਆਪਣਾ ਹਿਸਾਬ ਕਿਤਾਬ ਦੇਣ ਨੂੰ ਤਿਆਰ ਹਾਂਗੇ ਪਿੰਡ ਦੇ ਵਿੱਚ ਜੇ ਇਹੋ ਜਿਹੇ ਪਿੰਡ ਦੇ ਪੂਰੀ ਪਿੰਡ ਦੇ ਮੋਤਵਾਰ ਬੰਦੇ ਹੋਣ ਤਾਂ ਉਹ ਮੰਗਣ ਕੇ ਭਾਈ ਸਾਨੂੰ ਨਹੀਂ ਮੋਤਵਾਰ ਚੋਂ ਵੈਸੇ ਹੋਰ ਕਿਸੇ ਨੇ ਮੰਗਿਆ ਅੱਜ ਤੱਕ ਨਹੀਂ ਮੰਗਿਆ ਜੀ ਨਹੀਂ ਮੰਗਿਆ ਸਾਰਾ ਪਿੰਡ ਜਾ ਕੇ ਪੁੱਛ ਲਓ ਗੋਬਿੰਦਪੁਰੇ ਪਿੰਡ ਦੇ ਵਿੱਚ ਸਾਡੀ ਮਤਲਬ ਪੰਚਾਇਤ ਤੋਂ ਪਹਿਲਾਂ ਇੱਕ ਛੋਟੀ ਜਿਹੀ ਗਲੀ ਬਣੀ ਸੀਗੀ ਲੋਕ ਟਾਇਲ ਵਾਲੀ ਉਦੋਂ ਬਾਅਦ ਅਸੀਂ 3.5 ਸਾਲਾਂ ਦੇ ਵਿੱਚ ਲਗਭਗ ਮੇਰੇ ਸਾਹਮਣੇ ਵੀ 5 ਲੱਖ ਤਾਂ ਲੋਕ ਟਾਇਲ ਲਾਤੀ ਹੋਊਗੀ ਗੋਬਿੰਦਪੁਰੇ ਪਿੰਡ ਦੇ ਵਿੱਚ ਸਾਡੇ 2 ਸ਼ਮਸ਼ਾਨ ਘਾਟ ਆ ਗਏ ਉਹਦੇ ਵਿੱਚ ਭੋਰਾ ਇੱਕ ਨਵੇਂ ਪੈਸੇ ਦਾ ਕੰਮ ਨਹੀਂ ਹੋਇਆ ਸੀਗਾ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋਗੇ ਵੀ ਅੱਜ ਉਹ ਦੇਖਣ ਯੋਗ ਹੋ ਗਏ ਸਾਰੀਆਂ ਧਰਮਸਾਲਾਂ ਦੇ ਵਿੱਚ ਲੋਕ ਟਾਇਲ ਲਵਾਂਗਾ ਫਰਸ਼ਾਂ ਸਾਰਿਆਂ 'ਚ ਪਾਣੀ ਦਾ ਪ੍ਰਬੰਧ ਕੀਤਾ ਮਤਲਬ ਗਲੀਆਂ ਨਾਲੀਆਂ ਤਾਂ ਪਤਾ ਨਹੀਂ ਕਿੰਨੀਆਂ ਬਣਾਤੀਆਂ ਅੱਛਾ ਕਹਿੰਦਾ ਇੱਕ ਹੋਰ ਵੀ ਹੈ ਕਹਿੰਦਾ ਜਿਹੜਾ ਵੋਟਾਂ ਤੋਂ ਪਹਿਲਾਂ ਜਿਹੜੇ ਸਹਿਯੋਗੀ ਹੁੰਦੇ ਸੀ ਸਰਪੰਚ ਸੁਖਪਾਲ ਸਿੰਘ ਦੇ ਜਿਹੜੇ ਨਾਲ ਖੜੇ ਹੋਏ ਸੀ ਵੀ ਜਿਤਾਵਾਂਗੇ ਭਾਈ ਸਰਪੰਚ ਨੌਜਵਾਨ ਮੁੰਡਾ ਉੱਠਿਆ ਨੌਜਵਾਨ ਮੁੰਡੇ ਨੂੰ ਉਠਾਵਾਂਗੇ ਚੰਗਾ ਕੰਮ ਕਰੂਗਾ ਇਹਨੂੰ ਜਿਤਾ ਕੇ ਚੰਗਾ ਕੰਮ ਕਰੂ ਪਿੰਡ ਦੇ ਵਿੱਚ ਚੰਗਾ ਵਿਕਾਸ ਹੋਊ ਕਹਿੰਦੇ ਅੱਜ ਉਹ ਸਾਰੇ ਉਲਟ ਹੋਏ ਖੜੇ ਆ ਭਾਵ ਅੱਕੇ ਬੈਠੇ ਆ ਵੀ ਯਾਰ ਇਹਨੂੰ ਕਿੱਧਰੋਂ ਸਰਪੰਚ ਬਣਾਤਾ ਛੇਤੀ ਅਗਲੀਆਂ ਚੋਣਾਂ ਜਿਹੜੀਆਂ ਉਹਨਾਂ ਦੀ ਸਰਪੰਚੀ ਪਾਸੇ ਕਰੀਏ ਬਾਈ ਮੈਂ ਤੁਹਾਨੂੰ ਇਹ ਗੱਲ ਦੱਸ ਕੇ ਹਟਿਆਂ ਵੀ ਜਿਹੜੇ ਬੰਦੇ ਮੇਰੇ ਨਾਲ ਖੜੇ ਸੀਗੇ ਉਹ ਅੱਜ ਵੀ ਖੜੇ ਹੈਗੇ ਅਸੀਂ ਪਿਛਲੀਆਂ ਚੋਣਾਂ ਦੇ ਵਿੱਚ 850 ਵੋਟ ਨਾਲ ਜਿੱਤੇ ਸੀਗੇ ਪਰਮਾਤਮਾ ਸੁੱਖ ਰੱਖੇ ਅਗਲੀਆਂ ਚੋਣਾਂ 'ਚ ਅਸੀਂ 1500 ਵੋਟ ਨਾਲ ਜਿੱਤਾਂਗੇ ਸਾਡਾ ਚੈਲੰਜ ਹੈ ਇਸ ਬੰਦੇ ਨੂੰ ਅੱਛਾ ਹਾਂ ਜਿੱਥੇ ਮਰਜ਼ੀ ਆ ਜਾਈ ਕੋਈ ਦਿੱਕਤ ਵਾਲੀ ਗੱਲ ਨਹੀਂ ਅੱਛਾ ਕਿਹੜੇ ਕਿਹੜੇ ਕੰਮ ਤੁਸੀਂ ਕਿੰਨੇ ਕੁ ਕੰਮ ਹੁਣ ਤੱਕ ਪਿੰਡ ਦੇ ਵਿੱਚ ਕਰਾਏ ਆ ਕਿੰਨਾ ਕੁ ਵਿਕਾਸ ਪਿੰਡ ਦੇ ਮਤਲਬ ਜਦੋਂ ਸੁਖਪਾਲ ਸਿੰਘ ਨਹੀਂ ਸਰਪੰਚ ਬਣੇ ਜਦੋਂ ਸੁਖਪਾਲ ਬਣਿਆ ਕਿੰਨਾ ਕੁ ਪਿੰਡ ਦੇ ਵਿੱਚ ਪਿੰਡ ਦੀ ਕਿੰਨੀ ਕੁ ਤਸਵੀਰ ਚੇਂਜ ਹੋਈ ਆ ਤਸਵੀਰ ਤਾਂ ਬਾਈ ਜੀ ਇਹ ਚੇਂਜ ਹੋਈ ਹੈਗੀ ਵੀ ਜਦੋਂ ਬੱਚੇ ਸਕੂਲਾਂ 'ਚ ਪੜ੍ਹਨ ਜਾਂਦੇ ਸੀਗੇ ਅਤੇ ਮੀਂਹ ਪੈ ਜਾਂਦਾ ਸੀਗਾ ਮੈਂ ਆਪਦੀ ਅੱਖੀਂ ਦੇਖਿਆ ਕਈ ਗਲੀਆਂ ਇਹੋ ਜਿਹੀਆਂ ਸੀਗੀਆਂ ਵੀ ਜਿਨ੍ਹਾਂ 'ਚ ਗੋਡੇ ਗੋਡੇ ਪਾਣੀ ਖੜ੍ਹ ਜਾਂਦਾ ਸੀਗਾ ਅਤੇ ਹੁਣ ਲਗਭਗ ਜਿਹੜੀਆਂ ਉਹ ਗਲੀਆਂ ਸੀਗੀਆਂ ਉਹ ਅਸੀਂ ਸਾਰੀਆਂ ਬਣਾਤੀਆਂ ਸਕੂਲ ਦੇ ਵਿੱਚ ਵੀ ਪਾਰਕ ਬਣਾਇਆ ਸਟੇਜ ਬਣਾਈ ਹੈ ਇੱਕ ਨੌਜਵਾਨਾਂ ਵਾਸਤੇ ਮਾਡਰਨ ਜਿੰਮ ਬਣਾ ਕੇ ਦਿੱਤੀ ਆ ਜਿਹਦਾ ਕਿ ਲਗਭਗ 16 ਲੱਖ ਰੁਪਇਆ ਖਰਚ ਹੋਇਆ ਜਿਵੇਂ ਸਾਡੇ ਪਿੰਡ ਦੇ ਨੌਜਵਾਨ ਬਠਿੰਡੇ ਸ਼ਹਿਰ ਜਾਂਦੇ ਸੀਗੇ ਜਾਂ ਹੋਰ ਕਿਤੇ ਜਾਂਦੇ ਸੀ ਜਿੰਮ ਲਾਉਣ ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਇਹ ਨੌਜਵਾਨਾਂ ਦੀ ਡਿਮਾਂਡ ਸੀਗੀ ਅਤੇ ਉਹ ਮੈਂ ਪਹਿਲ ਦੇ ਆਧਾਰ 'ਤੇ ਪੂਰੀ ਕੀਤੀ ਹੈਗੀ ਜਾ ਕੇ ਤੁਸੀਂ ਦੇਖ ਸਕਦੇ ਹੋਗੇ ਪੂਰੀ ਵਧੀਆ ਜਿੰਮ ਬਣਾ ਕੇ ਦਿੱਤੀ ਹੈਗੀ ਪਿੰਡ ਦੇ ਵਿੱਚ ਸਕੂਲ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਬਣਾਈ ਹੋਈ ਹੈ ਜੀ ਪਰ ਵਿਕਾਸ ਦੇ ਕੰਮ ਚੰਗੇ ਹੋਏ ਹਾਲਾਂਕਿ ਮਨ ਦਾ ਖੁਦ ਵੀ ਹੈ ਪਰ ਕਹਿੰਦਾ ਵੀ ਵਿਕਾਸ ਦੇ ਕੰਮ ਤਾਂ ਹੋਇਆ ਪਰ ਉਹਦੇ ਵਿੱਚੋਂ ਪੈਸੇ ਖਾਧੇ ਗਏ ਘਪਲਾ ਹੋਇਆ ਬਿਲਕੁਲ ਜੀ ਇੰਨੀ ਗੱਲ ਕਹਿੰਦਾ ਕਬੂਲਦਾ ਤਾਂ ਹੈਗਾ ਬਿਲਕੁਲ ਕਬੂਲਿਆ ਉਹਨੇ DDPO ਸਾਹਿਬ ਦੇ ਕਬੂਲਿਆ 4 ਬੰਦੇ 3 ਹੋਰ ਵੀ ਕੋਲੇ ਬੈਠੇ ਸੀਗੇ ਕਹਿੰਦੇ ਜੀ ਕੰਮ ਬਹੁਤ ਹੋਇਆ ਪਰ ਘਪਲਾ ਹੋਇਆ DDPO ਸਾਹਿਬ ਕਹਿੰਦੇ ਵੀ ਘਪਲਾ ਹੋਇਆ ਤਾਂ ਸਾਨੂੰ ਦੱਸ ਕਿੱਥੇ ਹੋਇਆ ਅੱਗੇ ਸਬੂਤ ਤਾਂ ਮੇਰੇ ਕੋਲ ਹੈ ਨਹੀਂ ਕੋਈ ਅੱਛਾ ਸਬੂਤ ਹੈ ਨਹੀਂ ਕੋਈ ਇਕੱਲੇ ਇਲਜ਼ਾਮ ਆ ਗਏ ਜੇ ਬਾਈ ਜੀ ਕੋਈ ਸਬੂਤ ਹੁੰਦਾ ਤਾਂ DDPO ਸਾਹਿਬ ਐਡੇ ਵੱਡੇ ਅਫਸਰ ਹੁੰਦੇ ਹੈਗੇ ਉਹ ਸਾਡੇ ਹੱਕ 'ਚ ਫੈਸਲਾ ਕਿਵੇਂ ਦੇ ਸਕਦੇ ਸੀਗੇ ਬਿਲਕੁਲ ਗਲਤ ਗੱਲ ਹੈ ਇਹ ਬਿਲਕੁਲ ਅੱਛਾ ਕੀ ਕਹਿਣਾ ਚਾਹੋਗੇ ਰਣਜੀਤ ਨੂੰ ਹਾਲਾਂਕਿ ਸਾਡਾ ਵੀ ਕੋਸ਼ਿਸ਼ ਸੀ ਕਿ ਤੁਹਾਡਾ ਪੱਖ ਜਿਹੜਾ ਬਾਈ ਜੀ ਜ਼ਰੂਰ ਸਰੋਤਿਆਂ ਸਾਹਮਣੇ ਰੱਖਿਆ ਜਾਵੇ ਕਿ ਅਸਲ ਦੇ ਵਿੱਚ ਅਸਲੀਅਤ ਕੀ ਆ ਸੱਚਾਈ ਕੀ ਆ ਤੁਹਾਡਾ ਪੱਖ ਜਿਹੜਾ ਕੀ ਆ ਰਣਜੀਤ ਨੂੰ ਕੀ ਕਹਿਣਾ ਚਾਹੋਗੇ ਰਣਜੀਤ ਨੂੰ ਤਾਂ ਬਾਈ ਜੀ ਇਹ ਕਹਿਣਾ ਚਾਹਾਂਗੇ ਜਿਵੇਂ ਉਹਨੇ ਕਿਹਾ ਸੀਗਾ ਵੀ 70-75 ਸਾਲਾਂ ਦੇ ਵਿੱਚ ਸਾਡੇ ਪਿੰਡ 'ਚ ਕੁਛ ਨਹੀਂ ਹੋਇਆ ਜਿਹੜਾ ਇਹ ਸਰਪੰਚ ਨੇ ਕਰਤਾ ਉਹਦੀ ਗੱਲ ਇੱਕ ਤਾਂ ਵਾਕਈ ਸੱਚੀ ਆ ਵੀ ਪਿੰਡ 'ਚ ਕੋਈ ਕੰਮ ਨਹੀਂ ਸੀ ਹੋਇਆ ਜਿਹੜੇ ਅਸੀਂ 3-4 ਸਾਲਾਂ 'ਚ ਕਰਤੇ ਪਰ ਉਹਨੇ ਤਾਂ ਇੱਕ ਇਹ ਗੱਲ ਕਹੀ ਵੀ ਸਾਡੇ ਪਿੰਡ ਨੂੰ ਲਾਜ ਲਾਤੀ ਇਹਨੇ ਜਦੋਂ ਉਹਨੇ ਮੇਰੇ ਮਤਲਬ ਪਰਿਵਾਰ 'ਤੇ ਕੋਈ ਨਿੱਜੀ ਅਟੈਕ ਕੀਤਾ ਤਾਂ ਮੈਨੂੰ ਦੁੱਖ ਲੱਗਿਆ ਹਾਲਾਂਕਿ ਮੈਂ ਬੋਲਣਾ ਨਹੀਂ ਚਾਹੁੰਦਾ ਸੀਗਾ ਕਿਉਂਕਿ ਜਿਹੜੀ ਮੈਂ ਗੱਲ ਕਹਿਣ ਲੱਗਿਆ ਸਾਡੇ ਨਗਰ ਨੂੰ ਮਤਲਬ ਇਹ ਬਹੁਤ ਵੱਡੀ ਬੇਸ਼ਰਮੀ ਵਾਲੀ ਗੱਲ ਹੈਗੀ ਅਗਲਾ ਕਹਿੰਦੇ ਵੀ ਇਹ ਬੰਦਾ ਗੋਬਿੰਦਪੁਰੇ 'ਚ ਹੈਗਾ ਜਦੋਂ ਉਹਨੇ ਮੇਰੇ 'ਤੇ ਪਰਸਨਲ ਅਟੈਕ ਕੀਤਾ ਵੀ ਇਹਦਾ 1.5 ਏਕੜ ਜ਼ਮੀਨ ਹੈ ਜੀ ਇਹਦੇ ਕੋਲ ਇਹ ਸਕਾਰਪੀਓ 'ਤੇ ਘੁੰਮਦਾ ਹੈਗਾ ਉਹ ਮੇਰੇ ਆਪਦੇ ਘਰ ਦਾ ਪਰਸਨਲ ਮਸਲਾ ਹੈਗਾ ਮੈਂ ਕਾਰ 'ਤੇ ਰਹਾਂ ਮੈਂ ਪੈਦਲ ਰਹਾਂ ਮੈਂ ਮੋਟਰਸਾਈਕਲ 'ਤੇ ਜਾਵਾਂ ਜਾਂ ਤਾਂ ਮੈਂ ਕਿਸੇ ਦਾ ਕੁਛ ਦੇਣਾ ਹੋਵੇ ਮੈਂ ਅੱਜ ਤੱਕ ਕਿਸੇ ਗੱਲ ਦੀ ਕੋਈ ਬਲੈਕ ਕੀਤੀ ਹੋਵੇ ਜਾਂ ਮੈਂ ਕਿਸੇ ਬਲੈਕ ਨਾਲ ਮੇਰੇ ਕੋਲ ਲਿੰਕ ਹੋਣ ਜਾਂ ਮੈਂ ਕੋਈ 2 ਨੰਬਰ ਦਾ ਕੰਮ ਕੀਤਾ ਹੋਵੇ ਤਾਂ ਉਹ ਦੱਸ ਸਕਦਾ ਹੈਗਾ ਅਤੇ ਬਾਕੀ ਬਾਈ ਜੀ ਗੱਲ ਇੱਕ ਸ਼ਰਮ ਵਾਲੀ ਗੱਲ ਹੈਗੀ ਵੀ ਮੈਂ ਗੱਲ ਨਹੀਂ ਕਹਿਣੀ ਚਾਹੁੰਦਾ ਸੀਗਾ ਵੀ ਜਿਹੜਾ ਰਣਜੀਤ ਸਿੰਘ ਆ
ਜਿਹੜੀ ਇਹਦੇ ਘਰ ਲੜਕੀ ਆ ਜੀ ਉਹ ਇਹਦੀ ਸਕੀ ਭੈਣ ਦੀ ਨਣਦ ਆ ਗਈ ਇਹਦੀ ਵਾਈਫ ਇਹਦੀ ਵਾਈਫ ਆ ਜਿਹੜੀ ਤੇ ਤੁਸੀਂ ਦੇਖ ਲਓ ਵੀ ਜਿਹੜਾ ਬੰਦਾ ਦਾੜਾ ਰੱਖ ਕੇ ਚਿਹਰਾ ਤਾਂ ਸਿੱਖਾਂ ਵਾਲਾ ਰੱਖੇ ਤੇ ਕੰਮ ਤੁਸੀਂ ਦੇਖ ਲਓ ਵੀ ਮੁਸਲਮਾਨ ਕਰਦੇ ਸੀ ਇਹ ਕੰਮ ਤਾਂ ਮਤਲਬ ਪਹਿਲਾਂ ਤਾਂ ਉਸ ਜਨਾਨੀ ਦੇ ਜਾ ਕੇ ਪੈਰੀਆਂ ਥਲਾਉਂਦਾ ਰਿਹਾ ਕਿਉਂਕਿ ਆਪਾਂ ਆਪਦੀ ਭੈਣ ਦੇ ਘਰੇ ਜਾਂਦੇ ਹਾਂ ਤਾਂ ਆਪਾਂ ਸਤਿਕਾਰ ਕਰਦੇ ਹਾਂ ਆਪਾਂ ਆਪਦੇ ਜੀਜੇ ਦੀ ਭੈਣ ਨੂੰ ਭੈਣ ਮੰਨਦੇ ਹਾਂਗੇ ਪਹਿਲਾਂ ਤਾਂ ਉਹਨੂੰ ਭੈਣ ਮੰਨਦਾ ਰਿਹਾ ਮਗਰੋਂ ਵਿਚਾਰੀ ਨਾਲ ਪਤਾ ਨਹੀਂ ਕੀ ਗੱਲ ਕੀਤੀ ਕੀ ਨਾ ਕੀਤੀ ਤੇ ਉਹਨੂੰ ਆਪਦੇ ਘਰੇ ਲਿਆਇਆ ਹਾਲਾਂਕਿ ਮੈਨੂੰ ਵੀ ਪਤਾ ਲੱਗਿਆ ਵੀ ਉਹਦੇ ਇੱਕ ਬੱਚਾ ਵੀ ਆ ਉਹ ਬੱਚਾ ਵਿਚਾਰਾ ਮਗਰ ਰੋਲਦਾ ਫਿਰਦਾ ਗਾ ਤੇ ਦੋ ਬੱਚੇ ਦੇ ਇੱਥੇ ਆ ਕੇ ਹੋ ਗਏ ਤੁਸੀਂ ਦੇਖ ਲਓ ਵੀ ਜਿਹੜਾ ਬੰਦਾ ਮਤਲਬ ਐਡੀ ਘਟੀਆ ਹਰਕਤ ਕਰ ਸਕਦਾ ਗਾ ਤੂੰ ਤਾਂ ਕਿਸੇ ਦੇ ਕੋਈ ਮਰਜ਼ੀ ਇਲਜ਼ਾਮ ਲਾ ਸਕਦਾ ਗਾ ਅੱਛਾ ਇੱਕ ਚੀਜ਼ ਹੋਰ ਕਹੀ ਸੀ ਕਹਿੰਦੇ ਜੇ ਸਰਪੰਚ ਨੂੰ ਮਿਲਣਾ ਹੋਵੇ ਸਾਡੇ ਸੁਖਪਾਲ ਸਰਪੰਚ ਨੂੰ ਇੱਕ ਸ਼ਾਇਦ ਪਿੰਡ ਦੇ ਵਿੱਚ ਕੋਈ ਜਗ੍ਹਾ ਕਹੀ ਸੀ ਅਤੇ ਦੂਜਾ ਬੀਬੀ ਵਾਲਾ ਚੌਂਕ ਕਹਿੰਦੇ ਦੋ ਟਿਕਾਣੇ ਆ ਸਾਡੇ ਸਰਪੰਚ ਸਾਹਿਬ ਦੇ ਹੋਰ ਕਿਤੇ ਕਿਸੇ ਟਿਕਾਣੇ 'ਤੇ ਸਰਪੰਚ ਸਾਹਿਬ ਮਿਲਦੇ ਨਹੀਂ ਇਹ ਕੀ ਕਾਰਨ ਇਹੀ ਦੋ ਟਿਕਾਣੇ ਆ ਵਾਕਿਆ ਦੇ ਵਿੱਚ ਨਹੀਂ ਬਾਈ ਜੀ ਕੋਈ ਬਿਲਕੁਲ ਝੂਠ ਗੱਲ ਆ ਕਿ ਮੈਨੂੰ ਪਿੰਡ ਦਾ ਇੱਕ ਵੀ ਬੰਦਾ ਕਹਿੰਦੇ ਵੀ ਤੜਕੇ ਮੈਂ 5:30 ਵਜੇ ਮੈਂ ਹੁਣ ਗਰਮੀ ਦਾ ਮੌਸਮ ਹੈਗਾ ਮੈਂ ਰੈਡੀ ਹੋ ਕੇ ਆਪਦਾ ਥੱਲੇ ਆ ਕੇ ਬਹਿ ਜਾਂਦੇ ਹਾਂਗੇ ਕੰਮ ਧੰਦੇ ਬੰਦੇ ਆਈ ਜਾਂਦੇ ਕੰਮ ਕਰੀ ਜਾਂਦੇ ਗੇ 12 ਵਜੇ ਤੋਂ ਪਹਿਲਾਂ ਤਾਂ ਮੈਂ ਕਦੇ ਘਰੋਂ ਨਹੀਂ ਗਿਆ ਜੇ ਕੋਈ ਪਿੰਡ ਦੇ ਵਿੱਚ ਕੰਮ ਚੱਲਦਾ ਹੁੰਦਾ ਉੱਥੇ ਸਰਪੰਚ ਦਾ ਗੇੜਾ ਮਾਰਨਾ ਵੈਸੇ ਤਾਂ ਸਾਡੇ ਮੈਂਬਰ ਬਹੁਤ ਸੁਲਝੇ ਹੋਏ ਹੈਗੇ ਬੜੇ ਇਮਾਨਦਾਰ ਬੰਦੇ ਹੈਗੇ ਸਾਰੇ ਉਹ ਕੰਮ ਸਾਂਭ ਲੈਂਦੇ ਹੈਗੇ ਪਰ ਫਿਰ ਵੀ ਜਦੋਂ ਕੋਈ ਹੁੰਦਾ ਕੋਈ ਗਲੀ ਉੱਚੀ ਨੀਵੀਂ ਕੋਈ ਮਾੜਾ ਮੋਟਾ ਦਿੱਕਤ ਆ ਜਾਂਦੀ ਦੇਖ ਰੇਖ ਕਰਨੀ ਹੁੰਦੀ ਹੈ ਦੇਖ ਰੇਖ ਉਹ ਤਾਂ ਮੈਂ ਜ਼ਰੂਰ ਜਾਣਾਂਗਾ ਅਤੇ ਜਿਹੜਾ ਗੱਲ ਬੀਬੀ ਵਾਲਾ ਚੌਂਕ ਦੀ ਗੱਲ ਹੈਗੀ ਇਹ ਸਾਨੂੰ ਥਾਣਾ ਕੈਂਟ ਲੱਗਦਾ ਬਾਈ ਜਦੋਂ ਥਾਣੇ ਕੈਂਟ ਦੇ ਵਿੱਚ ਆਮ ਅਕਸਰ ਤੈਨੂੰ ਪਤਾ ਪਿੰਡਾਂ 'ਚ ਰੌਲੇ ਪੈਂਦੇ ਰਹਿੰਦੇ ਹੈਗੇ ਬਿਲਕੁਲ ਉਦੋਂ ਜਿਵੇਂ ਥਾਣੇ ਜਾ ਵੜੇ ਰੌਲੇ ਵਾਲੇ ਬੰਦੇ ਨਾ ਆਏ 10 ਮਿੰਟ ਚੌਂਕ 'ਤੇ ਬਹਿ ਗਏ ਜਾਂ ਉੱਥੋਂ ਰੌਲਾ ਨਿਬੜ ਗਿਆ ਆਉਂਦੇ ਹੋਏ ਚੌਂਕ 'ਤੇ ਉੱਥੇ ਚਾਹ ਪਾਣੀ ਦਾ ਪ੍ਰਬੰਧ ਥਾਣੇ 'ਚ ਘੱਟ ਹੁੰਦਾ ਤੁਹਾਨੂੰ ਪਤਾ ਹੀ ਬਾਈ ਉੱਥੇ ਚਾਹ ਪਾਣੀ ਪੀਣ ਬਹਿ ਜਾਂਦੇ ਹੋਰ ਕੋਈ ਅਦਰਵਾਈਜ਼ ਮੇਰਾ ਉੱਥੇ ਕੋਈ ਕਾਰੋਬਾਰ ਹੈ ਨਹੀਂ ਅੱਛਾ ਇਹੋ ਜਿਹਾ ਕੋਈ ਨਹੀਂ ਕੋਈ ਕਾਰੋਬਾਰ ਨਹੀਂ ਗਾ ਐਂ ਕਹਿਣ ਨੂੰ ਕੁਛ ਮਰਜ਼ੀ ਕਹੀ ਜਾਵੇ ਜੀ ਜੀ ਸੋ ਸਰਪੰਚ ਸਾਹਿਬ ਤੁਹਾਡੇ ਧੰਨਵਾਦੀ ਹਾਂ ਕਿ ਤੁਸੀਂ ਆਪਣਾ ਪੱਖ ਜਿਹੜਾ ਰੱਖਿਆ ਜੋ ਇਲਜ਼ਾਮ ਤੁਹਾਡੇ 'ਤੇ ਰਣਜੀਤ ਸਿੰਘ ਵੱਲੋਂ ਤੁਹਾਡੇ ਪਿੰਡ ਦੇ ਨੌਜਵਾਨ ਵੱਲੋਂ ਲਾਏ ਗਏ ਸੀ ਘਪਲੇਬਾਜ਼ੀ ਦੇ ਕਿ ਭਾਈ ਸਾਡਾ ਸਰਪੰਚ ਇੰਨੇ ਘਪਲੇਬਾਜ਼ੀ ਕਰਦਾ ਘਪਲੇਬਾਜ਼ੀ ਜਿਹੜੀ ਹੈਗੀ ਕਰਦਾ ਸੋ ਤੁਸੀਂ ਆਪਣਾ ਪੱਖ ਰੱਖਿਆ ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ ਧੰਨਵਾਦ ਜੀ ਸੋ ਮੇਰੇ ਨਾਲ ਬਾਈ ਸੁਖਪਾਲ ਸਿੰਘ ਔਰ ਰਿਸ਼ੀ ਸੁਖਪਾਲ ਸਿੰਘ ਗੋਬਿੰਦਪੁਰੇ ਦੇ ਸਰਪੰਚ ਨੇ ਜਿਸ ਤਰ੍ਹਾਂ ਦੇ ਨਾਲ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਰਣਜੀਤ ਸਿੰਘ ਨਾਮ ਦੇ ਨੌਜਵਾਨ ਵੱਲੋਂ ਇਲਜ਼ਾਮ ਲਗਾਏ ਜਾਂਦੇ ਆ ਸੁਖਪਾਲ ਸਿੰਘ ਹੋਰਾਂ ਦੇ ਉੱਪਰ ਕਿ ਭਾਈ ਸਾਡੇ ਪਿੰਡ ਦੇ ਸਰਪੰਚ ਸਾਹਿਬ ਬੜੇ ਘਪਲੇਬਾਜ਼ ਨੇ ਸਾਡੇ ਪਿੰਡ ਦੇ ਸਰਪੰਚ ਸਾਹਿਬ ਬੜੇ ਕਰਪਟ ਨੇ ਪੈਸੇ ਜਿਹੜੇ ਆ ਉਹ ਖਾਧੇ ਆ ਤਾਂ ਸਰਪੰਚ ਸਾਹਿਬ ਨੇ ਰਾਬਤਾ ਕੀਤਾ ਅਤੇ ਸਰਪੰਚ ਸਾਹਿਬ ਅੱਜ ਸਬੂਤਾਂ ਦੇ ਨਾਲ ਆਏ ਸੀ ਅਤੇ ਸਰਪੰਚ ਸਾਹਿਬ ਨੇ ਇੱਕ ਚੈਲੰਜ ਇੱਥੋਂ ਤੱਕ ਕੀਤਾ ਕਿ ਭਾਈ ਜਿਹੜਾ ਅਸੀਂ ਛੱਪੜ ਪਟਾਇਆ ਗਾ ਉਹ ਇਦੋਂ ਛੋਟਾ ਸੀ ਅਤੇ ਉਹਦੇ 'ਤੇ 11.5 ਲੱਖ ਦੇ ਕਰੀਬ ਰੁਪਏ ਜਿਹੜੇ ਲੱਗੇ ਆ ਅਤੇ ਉਸ ਤੋਂ ਬਾਅਦ ਵੀ ਛੱਪੜ ਪੱਟਣ ਵਾਲਾ ਪਿਆ ਗਾ ਉਹ ਛੱਪੜ ਜਿਹੜਾ ਹੈਗਾ ਛੋਟਾ ਆ ਜਿਹੜਾ ਪੱਟਣ ਵਾਲਾ ਪਿਆ ਗਾ ਉਹ ਛੋਟਾ ਪਰ ਫਿਰ ਵੀ ਅਸੀਂ 50,000 ਰੁਪਏ ਜਿਹੜਾ ਵੱਧ ਦੇਵਾਂਗੇ ਅਤੇ ਅਸੀਂ ਵੱਡਾ ਛੱਪੜ ਪਟਾਇਆ ਸੀ ਉਹ 'ਤੇ 11.5 ਲੱਖ ਰੁਪਏ ਲੱਗੇ ਸੀ ਇਹ ਵੀ ਜਿਹੜਾ ਹੈਗਾ ਸਰਪੰਚ ਸਾਹਿਬ ਨੇ ਸਿੱਧਮ ਸਿੱਧਾ ਚੈਲੰਜ ਕੀਤਾ ਭਾਈ ਜੇਕਰ ਤੂੰ ਵਾਕਿਆ ਦੇ ਵਿੱਚ ਇਲਜ਼ਾਮ ਜਿਹੜੇ ਲਾਉਣਾ ਆ ਤਾਂ ਫਿਰ ਆ ਜਾ ਮੈਦਾਨ ਦੇ ਵਿੱਚ ਆਉਣ ਦੀ ਗੱਲ ਕਹੀ ਆ ਕਿ ਭਾਈ ਆ ਜਾ ਫਿਰ ਦੇਖਦੇ ਹਾਂ ਅਤੇ ਇਹ ਵੀ ਦੱਸ ਦਈਏ ਕਿ ਇਹਨਾਂ ਦਾ ਜਿਹੜਾ ਕੇਸ ਜਦੋਂ ਜਾਂਦਾ ਉਹ ਵੀ ਫੈਸਲਾ ਇਹਨਾਂ ਦੇ ਹੱਕ ਦੇ ਵਿੱਚ ਹੁੰਦਾ ਨੌਜਵਾਨ ਵੱਲੋਂ ਇਲਜ਼ਾਮ ਜਿਹੜੇ ਹੈਗੇ ਆ ਉਹ ਲਗਾਏ ਜਾਂਦੇ ਆ ਸਰਪੰਚ ਸਾਹਿਬ ਦੇ ਇੱਕ ਵਾਰੀ ਫਿਰ ਅਸੀਂ ਧੰਨਵਾਦੀ ਹਾਂ ਕਿ ਸਰਪੰਚ ਸਾਹਿਬ ਨੇ ਸਾਡੇ ਕੋਲ ਆ ਕੇ ਸਮਾਂ ਕੱਢਿਆ ਅਤੇ ਆਪਣਾ ਪੱਖ ਜਿਹੜਾ ਰੱਖਿਆ ਇਸ ਤਰ੍ਹਾਂ ਦੀਆਂ ਮੁਲਾਕਾਤਾਂ ਲੈ ਕੇ ਸਮੇਂ-ਸਮੇਂ ਤੇ ਹਾਜ਼ਰ ਹੁੰਦੇ ਰਹਾਂਗੇ ਹੁਣ ਆਪਣੇ ਦੋਸਤ ਜਸ ਕਰੇ ਬੰਦੇ ਹੋ ਇਜਾਜ਼ਤ ਦੇਖ ਤੇ ਰਵਾ ਰਹੇ ਮਿਟਲ ਧੰਨਵਾਦ ਜੀ।